तो सतगुरु महाराज दी ये चीजां जिहड़ियां ने हुण इहदे विच इक होर चीज आ जांदी कि जपजी साहब दे विच इक सोदर आया सो दर के हा सो करके हा। फिर अगे हुण रहरास आरंभ होनी है इहदे विच सोदर आउणा। इसे प्रकार बेबे नानक जी नूं जद सोदर सुनाया तां आसा राग दे शुरू विच आउंदा। तिन्ने सोदरां विच थोड़ा थोड़ा फर्क है आपस दे विच। सो जिन्ना च आपां देख सकदे हां फर्क, जपजी साहब दे विच तां उत्ते सरलेख नहीं तां पौड़ी सिद्धी शुरू हो जांदी है। रहरास दे विच सोदर राग आसा महला पहला एक ओंकार सतगुर प्रसाद आके आरंभ हुंदा। आसा राग दे विच पहला आउंदा है एक ओंकार सतनाम करता पुरख निरभाव निरवैर अकाल मूर्त अजूनी सह पंग गुर प्रसाद। राग आसा महला पहला घर पहला सोदर उते तीजी बार सोदर ऐ उचारण कीता। जपजी साहब दे विच है सो दर केहा सो कर केहा। रहरास विच है सो दर तेरा केहा सो कर केहा। अगे तीसरे आसा राग सो दर तेरा केहा सो कर केहा। जित बह सर्ब संभाले जित बह सर्ब संभाले जित बह सर्ब संभाले ए तिन्ना च इको जी है। वाजे नाद अनेक असंखा केते वावण हारे। रहरास विच आउंदा वाजे तेरे नाद अनेक असंखा केते तेरे वावण हारे। तीजे पदे च आउंदा वाजे तेरे नाद अनेक असंखा केते तेरे वावण हारे। ए दोनों इको जी आउंदे ने। जपजी साहब च तेरे अखर नहीं आउंदा। केते राग परी स्यों कहीन केते गावण हारे ए जपजी साहब च है। रहरास च आउंदा केते तेरे राग परी स्यों कही यह है। जपजी साहब च कहीन उथे कही यह है केते तेरे गावण हारे। फिर तीसरे चाहुंदा केते तेरे राग परिस्यों कही यह है केते तेरे गावण हारे। इसे प्रकार गावै तोहनो पौन पानी बैसंतर गावै राजा धर्म द्वारे। सोदर विच आउंदा गावन तुद नो जपजी साहब ना गावै तोहनो। इउं तां दस्या है क्योंकि ये चीजा कोई दसदा ही नहीं ते मुड़ के सारी जिंदगी बंदे फोना ते पुछदे रहिंदे आ ए जी सोदर जपजी साहब च गलत तां नहीं लिखिया होया रहरास कुछ होर लिखिया होया। फिर जो आसा राग दा सोदर पढ़दे उत्थे कुछ होर लिखिया होया। इस तरह अलग अलग है गावै तोहनो पौन पानी बैसंतर गावै राजा धर्म द्वारे। सोदर दे विच शाम नूं पढ़दे गावन तुद नूं पवन पानी बैसंतर गावै राजा धर्म द्वारे गावन तुद नूं। हुण तीजे च फिर बदलता जिहड़ा बेबे नानकी नूं सोदर सुनाया आसा राग दे विच गावन तुद नो पौन पानी बैसंतर। इथे फिर पौन लिखिया जपजी साहब वाला ही सोदर विच पवन कला लिखिया गावा राजा धर्म द्वारे। क्यों महाराज सच्चे पातशाह ने एदे विच जिहड़ा फर्क रखिया होया आपस दे विच ये काफी है। ध्यान दे नाल हमेशा देखना ये एक सारे सोदरां तिन्ना दी बाद विच वक्खरी थोड़ी सीढ़ी भर देंगे नाल नाल संगत नूं मिलदा रहेगा सब कुछ पता लगदा रहेगा कि तिन्ना सोदरां विच वैसे भी आप देख लेना चाहिदा। वैसे तां सीधा तरीका है भी जो लिखिया वह पढ़ी जाओ ये नहीं भी काली काली जां अपने कोलों ही तेरे अखर वरत लिया जां दूजा तुद नूं वरत लिया तुहनूं वरत लिया चल इहदे नाल की फर्क पैण लग्या। महाराज कहिंदे जो गुरबाणी लिखी आ उसे प्रकार गुरबाणी का पाठ आपां नूं सतगुरु की बख्शिश नाल करना चाहिए। ਇਉਂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਹ ਬਖਸ਼ਿਸ਼ਾਂ ਕੀਤੀਆਂ ਜਪਜੀ ਸਾਹਿਬ ਦੀਆਂ। ਸੋ ਮਹਾਰਾਜ ਸੋਦਰ ਦੀ ਬਖਸ਼ਿਸ਼ ਕਰਨ ਲੱਗੇ ਨੇ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਠ ਅੰਗ ਤੱਕ ਆਪਾਂ ਨੇ ਦੇਖਿਆ ਕਿ ਜਪਜੀ ਸਾਹਿਬ ਦਾ ਪਾਠ ਹੈ ਅੱਠ ਅੰਗ ਚਾਰ ਪੱਤਰੇ ਬਣਦੇ ਨੇ ਕੁੱਲ। ਇਉਂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। सोदर राग आसा महला पहला एक ओंकार सतगुर प्रसाद। धन गुरु नानक देव महाराज सच्चे पातशाह जी राग आसा विच सोदर नामे शब्द नूं उच्चारण करदे ने। सोदर छंद दी चाल है। सोदर सो दर ओ परमेश्वर दे दरवाजे दा जिस विच कथन होवे उहनूं कहिंदे ने सोदर। जिवें आउंदी बाणी सो पुरख
कहने जेड़े शब्द दे दर अंदर परमेश्वर दे जस दा निरूपण होवे उहनूं कहिंदे ने सोदर। परमेश्वर ने कहा कि साडा दरवाजा ते घर आपने किहड़ा निश्चय कीता होया। हुण इह पहलां तां असीं सिद्धां दे नाल सिद्धी गल जपजी साहब च आ जिहड़ा सोदर रह रास विच उचारण कीता इह परमेश्वर दे सनमुख सामने खड़ के उचारण कीता ताइयों इह च संबोधन होंदा तेरा। सिद्धांत थोड़ी कहना सी तेरा, अकाल पुरख जी नूं कहना सी तेरा। सो इस करके महाराज ने पहला उचारण किया एक ओंकार सतगुर प्रसाद। ओंकार जो केवल इको एक है सतगुरां दी प्रसाद कृपा द्वारा जी दी प्राप्ति हुंदी है। सो दर तेरा केहा सो कर केहा जित बह सर्ब संभाले। हे वाहिगुरु दरवाजा तेरा केड़ा कहिए जी, वो घर केड़ा कहिए जी जिथे बह के आप सारे जीवां दी संभाल करदे हो, क्योंकि सारे दरवाजे सारे घर तुहाडे ही ने, हरेक दरवाजा तुहाडा ही है। सो इस करके सिखां नूं समझाउण वास्ते आप जी ने मेरा दरवाजा अते घर केड़ा निश्चय कीता होया है सिखां नूं तां समझाउणा ना। महाराज ओह संसार रूप दरवाजा आप दे कथन कीता है अते सचखंड रूपी घर तुहाडा कथन कीता है। जे सचखंड घर विच बैठ के आप सारे जीवां दी संभाल करदे हो सचखंड वसै निरंकार, सचखंड दे विच निरंकार दा वासा है। वाजे तेरे नाद अनेक असंखा केते तेरे वावन हारे। हे वाहिगुरु तेरे दरवाजे विच बेअंत नाद आदिक वजदे ने, अणगिणत भाव प्रगट ही सारे, पता नहीं किन्ने गाउण वाले, कोई अंत नहीं है उत्थे। इह तां जदों तीसरी अख खुलदी फेर ही दिखदा बंदा। इत्थे किसे ने बाले किंतु जिहा कीता, बड़े सालां दी गल है, कहिंदे कि बाणी च बार बार बंदे नूं कीड़ा कर्म लिखिया लिखिया है, उह है ही कीड़े कर्म, जाके करे सचखंड दा दरवाजा देखना, उत्थे तां साडी वारी नहीं आउंदी किसे दी। करोड़ां करोड़ जीव खड़े हाथ जोड़ के बड़े बड़े, करोड़ां सूरज हाथ जोड़ के खड़े, करोड़ां चंद्रमा खड़े, करोड़ां तारे खड़े ने, करोड़ां देवते खड़े ने, उत्थे कोई अंत है? साड़ी तो कोई गिनती नहीं है उत्थे। वो इन्ना बड़ा वाहेगुरु परमात्मा, बंदा तो गंदगी दे कीड़ा की, इहदे शरीर दे च गंदगी नहीं, अखां च गंदगी गिड़ जी निकली जांदी, पानी निकली जांदा, कन्नां च मैल है, मुख विच मैल है, की है सारा शरीर। हम कीड़े किरम सतगुर सुनाई महाराज, असीं तां कीड़े। इस करके तेरे दरवाजे उत्ते तां गाउण वालिआं दा कोई पता ही नहीं किन्ने कि गा रहे ने। पहला तां देख लो अपने रागी ही किन्ने ने संसार च, पहला तां इत्थे रागी सिंघां दी गिणती नहीं हुंदी। फिर देवत्यां दे रागी वक्खरे ने, देवते गा रहे ने, कौन कौन गा रहे जी। केते तेरे राग परी स्यों कहिया है केते तेरे गावन हारे। हे महाराज तेरे दर घर विच किन्ने राग ने, किन्ने परियां ने, किन्नियां रागणियां सहत राग गायन कर रहे ने, इहदा कोई अंत है? कोई अंत नहीं है। 84 तां मुख राग हो गए ना, इहनां विच अगे अगे गिणतियां बहुत ने रागां दीआं, किन्ने राग जिहड़े ने रागणियां ते पुत्तरां दे समेत कथन करदे ने। तेरे घर विच किन्ने रागां दे गाउण वाले ने, तेरे दर घर च किन्ने प्रेम दे धारण करन वाले हथ बन के खड़े ने, किन्ने परियां तो भाव करना मुत्ता मैत्री अपेख्या दा रूप धारण करके खड़िया, किन्ने पुत्र तेरे सत संतोख ज्ञान आदिक खड़े ने, और किन्ने तुसी पिता रूप हो, कोई अंत नहीं। मत माता पिता संतोख, गावन तुदनो पवन पाणी वै संतर गावै राजा धर्म दुआरे। महाराज पौन गाउंदा, ये पौन जेड़ी देवता है, पानी देवता बसंतर देवता, लिखिया ना महाराज ने अन्न देवता पानी देवता बसंतर देवता लूण पंजवा पाया किरत ता होआ पाक पवित्र। ये खुद गुरु नानक साहब ने लिखिया, खाली जे मैं आप ही कह दा पौन देवता पानी देवता मेरे मगरी पै जाने सारे ने, अरे नवे नवे जमे है। ये कह रहे ये क्यों कहा, वो तो गुरु साहब ने लिखिया, शुक्र है बच गए असीं। पौन पाणी ते बैसंतर देवता अगन देवता सारे ही तेरे जस नूं गाउंदे ने। सिमरै धरती अरे आकाशा, सिमरै चंद सूरज गुण तासा,
पौन पानी बैसंतर सिमरह सिमरह सगल उपार जना। पवन तो भाव रजो गुणी पुरुष गाउंदे ने, सतो गुणी गाउंदे ने, पानी वांगू जिन्ना सुभाव बसंतर तो भाव तमो गुणी पुरुष गाउंदे ने, तिन्ने तेरे जस नूं गाउंदे ने। धर्म राजा भी तुहाडे जस नूं गा रहा है महाराज, राजे लोग धर्म अदालतां द्वारा तेरे जस नूं गाउंदे ने। गावन तुदनो चित गुप्त लिख जान, लिख लिख धर्म बीचारे, चित्र सज्जे मुढ़े ते बैठ के इसे प्रकार दिन दी गल लिखदा, गुप्त खब्बे मुढ़ ते बह के रात दी गल लिख के गाउंदा। फिर जिन्हां दे लिखे हुए लेख नूं धर्म राजा विचारदा, उह सब तेरे जस नूं गाउंदे ने, क्योंकि आपां मनुख ही हां, रब तों डरदे नहीं। ਉਹ ਕਿਉਂ ਨੀ ਡਰਦੇ ਕਿ ਆਪਾਂ ਨੂੰ ਪਤਾ ਹੀ ਨਹੀਂ। ਜਿਵੇਂ ਨਿਆਣੇ ਨੂੰ ਖੜਾ ਦਈਏ ਕਿਸੇ ਚੀਜ਼ ਦੇ ਕੋਲੇ, ਜਿਹੜੀ ਚੀਜ਼ ਬਹੁਤ ਖਤਰਨਾਕ ਹੋਵੇ, ਬੱਚੇ ਨੂੰ ਕੀ ਪਤਾ ਕੀ ਹੈ। ਸੱਪ ਤੋਂ ਆਪਾਂ ਡਰਦੇ ਨੀ, ਕਹਾਂ ਜਾਂ ਬਾਲ ਹੋਵੇ ਰਿੜਦਾ ਫਿਰਦਾ, ਉਹ ਸੱਪ ਨੂੰ ਫੜਦਾ, ਉਹਨੂੰ ਕੀ ਪਤਾ ਸੱਪ ਕੀ ਚੀਜ਼ ਹੈ, ਜਾਂ ਕਰੰਟ ਦੀਆਂ ਤਾਰਾਂ ਕੀ ਚੀਜ਼ ਹੈ, ਆਪਾਂ ਤਾਂ ਪਤਾ। ਇਸ ਕਰਕੇ ਖਤਰਨਾਕ ਕੋਈ ਵੀ ਚੀਜ਼ ਹੈ, ਉਹਨੂੰ ਬੱਚਾ ਹੱਥ ਪਾਉਂਦਾ ਡਰਦਾ ਨਹੀਂ, ਜਿਹਨੂੰ ਪਤਾ ਉਹ ਡਰ ਡਰ ਕੰਬਦਾ। ਦੇਵਤਿਆਂ ਨੂੰ ਆਦਿਕ ਹੋਰ ਸਾਰਿਆਂ ਨੂੰ ਪਤਾ ਹੈ ਕਿ ਰੱਬ ਕੀ ਚੀਜ਼ ਹੈ, ਉਹ ਥਰ ਥਰ ਕੰਬਦੇ ਨੇ, ਪਰਮਾਤਮਾ ਤੋਂ ਬਹੁਤ ਡਰਦੇ ਨੇ। ਉਹ ਫਾਈਨਲ ਟੱਚ ਹੈ ਨਾ, ਜੇ ਇੱਕ ਵਾਰੀ ਕੋਈ ਵੀ ਵਚਨ ਕਰਤਾ ਨਾ, ਮੁੜ ਨਾ ਉਹ ਟਲਦਾ। ਫਿਰ ਆਪਾਂ ਤਾਂ ਰੱਬ ਇਉਂ ਸਮਝਦੇ ਜੇ ਨਿੱਕੇ ਨਿੱਕੇ ਨਿਆਣੇ ਹੁੰਦੇ ਨੇ, ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਜੇ, ਉਹ ਗਲਤੀਆਂ ਜਿਹੀਆਂ ਕਰੀ ਜਾਂਦੇ, ਆਪਾਂ ਧਿਆਨ ਹੀ ਨਹੀਂ। ਚੱਲ ਕੋਈ ਨਿਆਣਾ ਪਾਣੀ ਡੋਲਤਾ, ਉਹ ਕਾਗਜ਼ ਪਾੜਤੇ, ਉੱਥੇ ਕੋਈ ਨਵੀਂ ਚੀਜ਼ ਲਿਆਂਦੀ, ਜਿਵੇਂ ਇੱਕ ਨਿਆਣੇ ਨੇ ਕਿਸੇ ਨੇ ਨਵਾਂ ਮੋਬਾਈਲ ਲਿਆਂਦਾ, ਉਹ ਸਾਰੀਆਂ ਚੀਜ਼ਾਂ ਧੋ ਕੇ ਖਾਂਦੇ ਹੁੰਦੇ ਸੀ, ਸੁੱਚੀ ਕਰਨੀ ਆਹ ਚੀਜ਼ ਸੁੱਚੀ ਕਰਨੀ, ਨਿਆਣਾ ਜਾ ਕੇ ਬਾਥਰੂਮ ਚ ਮੋਬਾਈਲ ਹੀ ਧੋ ਲਿਆ ਨਵਾਂ, ਕਹਿੰਦਾ ਮੈਂ ਕਿਹਾ ਕਹਿੰਦਾ ਜੂਠਾ ਨਾ ਹੋਵੇ ਕਿਤੇ, ਉਹ ਮੋਬਾਈਲ ਚ ਪਾਣੀ ਪਾਤਾ। ਹੁਣ ਉਹਨੂੰ ਕੀ ਕਹਿਣਾ ਸੀ ਘਰਦਿਆਂ ਨੇ। ਇਸ ਕਰਕੇ ਆਪਾਂ ਬਹੁਤ ਛੋਟੇ ਹੋਣ ਕਰਕੇ ਮਹਾਰਾਜ ਆਪਾਂ ਨੂੰ ਕੁਛ ਹੀ ਨਹੀਂ ਕਹਿੰਦੇ, ਕੁਛ ਨੀ ਕਹਿੰਦੇ। ਇਸ ਕਰਕੇ ਇਹ ਨਹੀਂ ਸਮਝ ਲੈਣਾ ਚਾਹੀਦਾ ਆਪਾਂ ਨੂੰ ਕੁਛ ਕਹਿੰਦੇ ਨਹੀਂ, ਪਰ ਜਦੋਂ ਕਹਿਣ ਲੱਗਦੇ ਨੇ ਫਿਰ ਇੱਕ ਵਾਰੀ ਸਾਰਾ ਕੁਛ ਸਾਫ਼ ਹੀ ਕਰ ਦਿੰਦੇ ਨੇ। ਗਾਵਨ ਤੁਦਨੋ ਈਸ਼ਵਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ। ਹੇ ਵਾਹਿਗੁਰੂ, ਇਹ ਜਿਹੜੇ ਈਸ਼ਵਰ ਸ਼ਿਵਜੀ ਆ, ਬ੍ਰਹਮਾ ਹੈ, ਆਪੋ ਆਪਣੀਆਂ ਦੇਵੀਆਂ ਤੋਂ ਪਾਪ ਸ਼ਕਤੀਆਂ ਦੇ ਸਮੇਤ ਤੁਹਾਨੂੰ ਗਾਉਂਦੇ ਨੇ। 96 ਕਰੋੜ ਦੇਵੀਆਂ ਗਾਉਂਦੀਆਂ ਤੇਰੇ ਜਸ ਨੂੰ, ਇਹ ਤੇਰੇ ਸਦਾ ਦੇ ਬਣਾਏ ਹੋਏ ਤੈਨੂੰ ਗਾਉਂਦੇ ਨੇ। ਸਵੇਰੇ ਸਵੇਰੇ ਉੱਠ ਕੇ ਸਾਰੇ ਗਾਉਂਦੇ ਨੇ, ਸਾਰੇ ਬਾਲਕੇ ਬਾਲਕੀਆਂ ਸਮੇਤ ਸ਼ੋਭਨੀਕ ਜਸ ਨੂੰ ਗਾਉਂਦੇ ਨੇ ਤੇਰੇ ਨੂੰ। ਸਿਮਰੈ ਬ੍ਰਹਮੇ ਵਿਸ਼ਨ ਮਹੇਸਾ, ਸਿਮਰੈ ਦੇਵਤੇ ਕੋੜ ਤੇ ਤੀਸਾ, ਸਿਮਰੈ ਜਖ ਦੈਂਤ ਸਭ ਸਿਮਰੈ, ਅਗੰਤ ਨਾ ਜਾਈ ਜਸ ਗਨਾ। ਗਾਵਨ ਤੁਦਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ। ਦੇਵਤਿਆਂ ਦਾ ਰਾਜਾ ਇੰਦਰ ਇੰਦਰਾਸਨ ਤੋਂ ਭਾਵ ਰਾਜ ਸਿੰਘਾਸਨ ਪਰ ਬੈਠਾ ਹੋਇਆ ਦੇਵਤਿਆਂ ਦੇ ਨਾਲ ਮਿਲ ਕੇ ਗਾਉਂਦਾ। ਦੇਵਤੇ ਵੀ ਆਦਰ ਨਾਲ ਜਸ ਗਾਉਂਦੇ ਨੇ। ਇੰਦਰਾਸਨ ਚਾਨਣੀ ਨੂੰ ਵੀ ਕਹਿੰਦੇ ਨੇ, ਉਹਦੇ ਚਾਨਣੀ ਲੱਗੀ ਹੁੰਦੀ, ਇੰਦਰਾਸਨ ਦਾ ਭਾਵ ਇਹ ਵੀ, ਕਿਉਂਕਿ ਉਹ ਵੀ ਰਾਜਾ ਹੈ। ਗਾਵਨ ਤੁਦਨੋ ਸਿੱਧ ਸਮਾਧੀ ਅੰਦਰ, ਗਾਵਨ ਤੁਦਨੋ ਸਾਧ ਬੀਚਾਰੇ। 84 ਸਿੱਧ ਸਮਾਧੀਆਂ ਚ ਸਥਿਤ ਹੋ ਕੇ ਤੁਹਾਨੂੰ ਮਹਾਰਾਜ ਜੀ ਗਾਉਂਦੇ, ਹੁਣ ਰੱਬ ਦੇ ਸਾਹਮਣੇ ਕਰਕੇ ਕਹਿ ਰਹੇ ਨੇ, ਹੁਣ ਸਿੱਧਾਂ ਨੂੰ ਨਹੀਂ ਕਹਿ ਰਹੇ। ਮਹਾਰਾਜ ਜੀ ਤੁਹਾਨੂੰ 84 ਸਿੱਧ ਵੀ ਗਾਉਂਦੇ ਆ ਜੀ, ਵਿਚਾਰਵਾਨ ਸਾਧੂ ਵੀ ਤੁਹਾਨੂੰ ਗਾਉਂਦੇ ਆ ਜੀ, ਬੀਚਾਰੇ ਬਿਹਾਰੀ। ਗਾਵਨ ਤੁਦਨੋ ਜਤੀ ਸਤੀ ਸੰਤੋਖੀ, ਗਾਵਨ ਤੁਦਨੋ ਵੀਰ ਕਰਾਰੇ। ਲਕਸ਼ਮਣ ਜਤੀ ਆਦਿਕ, 6 ਜਤੀ, 7 ਵਾਦੀ, ਦਸ਼ਰਥ ਆਦਿਕ, ਸੰਤੋਖੀ ਚੁਣਕ ਲਿਖੀ ਆਦਿਕ ਸਭ ਤੁਹਾਨੂੰ ਗਾਉਂਦੇ ਨੇ ਜੀ। ਕਰਾਰੇ ਜਿਹੜੇ ਤਕੜੇ 52 ਵੀਰ ਵੀ ਤੁਹਾਨੂੰ ਗਾਉਂਦੇ ਨੇ। ਗਾਵਨ ਤੁਦਨੋ ਪੰਡਿਤ ਪੜਨ ਰਖੀਸੁਰ, ਯੁਗ ਯੁਗ ਵੇਦਾਂ ਨਾਲੇ। ਪੰਡਿਤ ਤੇ ਪੰਡਤ ਸਿਹਾਰੀ ਦਾ ਧਿਆਨ ਰੱਖਣਾ। ਰਖੀਸੁਰ ਉੱਥੇ ਨਹੀਂ ਸੀ ਆਇਆ, ਰਖੀਸੁਰ ਇੱਥੇ ਔਂਕੜ ਆਇਆ। ਪੁਰਾਣਾਂ ਦੇ ਪੜ੍ਹਨ ਵਾਲੇ ਪੰਡਿਤ, ਕਥਾ ਕਰਨ ਵਾਲੇ ਪੰਡਿਤ ਤੇ ਪੜ੍ਹਨ ਵਾਲੇ ਵਿਦਿਆਰਥੀ। ਰਖੀਸੁਰ ਤੋਂ ਭਾਵ ਮਹਾਤਮਾ, ਰਿਖੀ ਇੰਦਰੀਆਂ ਨੂੰ ਜਿਨ੍ਹਾਂ ਨੇ ਦਮਨ ਕੀਤਾ, ਉਹ ਵੀ ਤੇਰੇ ਜਸ ਨੂੰ ਗਾਉਂਦੇ। ਚਾਰੇ ਯੁਗ ਆਪੋ ਆਪਣੇ 4 ਵੇਦਾਂ ਤੇ 4 ਅਵਤਾਰਾਂ ਸਮੇਤ ਤੁਹਾਨੂੰ ਗਾਉਂਦੇ ਨੇ। ਗਾਵਨ ਤੁਦਨੋ ਮੋਹਣੀਆਂ, ਮਨ ਮੋਹਨ ਸੁਰਗ ਮੱਛ ਪਿਆਲੇ। ਸਵਰਗ ਲੋਕ ਦੇ ਵਿੱਚ ਮੱਛ ਤੋਂ ਭਾਵ ਮਾਤ ਲੋਕ ਵਿੱਚ, ਪਿਆਲੇ ਤੋਂ ਭਾਵ ਪਤਾਲ ਲੋਕ ਵਿੱਚ, ਤਿੰਨਾਂ ਲੋਕਾਂ ਵਿੱਚ ਰਹਿਣ ਵਾਲੀਆਂ ਜੋ ਮੋਹਣੀਆਂ ਇਸਤਰੀਆਂ, ਮਨ ਨੂੰ ਮੋਹਣ ਵਾਲੀਆਂ, ਉਹ ਵੀ ਤੁਹਾਨੂੰ ਗਾਉਂਦੀਆਂ ਨੇ। ਮੋਹਣੀ ਅਵਤਾਰ ਮਨਮੋਹਨ ਤੋਂ ਭਾਵ ਕ੍ਰਿਸ਼ਨ ਜੀ ਆਦਿ ਕੇ ਸਾਰੇ ਆਪ ਜੀ ਨੂੰ ਗਾਉਂਦੇ ਨੇ। ਮੋਹ ਨੂੰ ਜਿਨ੍ਹਾਂ ਨੇ ਹਣੀਆਂ ਤੋਂ ਭਾਵ ਨਾਸ ਕੀਤਾ, ਉਹ ਵੀ ਤੁਹਾਨੂੰ ਗਾਉਂਦੇ ਨੇ।
ਤੇ ਪਰਮਾਤਮਾ ਆਪ ਜੀ ਦੇ ਜਸ ਨੂੰ ਗਾਉਂਦੇ ਜੀ, ਸਾਰੇ ਤਿੰਨਾਂ ਲੋਕਾਂ ਵਿੱਚ ਆਪ ਜੀ ਦੇ ਜਸ ਨੂੰ ਗਾਉਂਦੇ ਨੇ। ਜਦੋਂ ਤੁਸੀਂ ਇਕੱਲੇ ਹੁੰਦੇ ਹੋ ਉਦੋਂ ਆਪੇ ਗਾਈ ਜਾਂਦੇ ਨੇ, ਇਕੱਲੇ ਹੋਣ ਤਾਂ ਆਤਮ ਚਿੰਤਨ ਹੀ ਕਰੀ ਜਾਂਦੇ ਨੇ, ਆਪਣਾ ਸੁਣ ਸਮਾਧੀ ਆਪ, ਆਪਣ ਕੀ ਆ ਨਾਨਕ ਆਪੇ ਹੀ ਫਿਰ ਜਾਪ। ਗਾਵਨ ਤੁਧਨੋ ਰਤਨੋ ਪਾਏ ਤੇਰੇ 68 ਤੀਰਥ ਨਾਲੇ। ਇਹ ਵਾਹਿਗੁਰੂ ਆਪ ਦੇ ਪੈਦਾ ਕੀਤੇ 14 ਰਤਨ ਆਪ ਨੂੰ ਗਾਉਂਦੇ ਨੇ, 68 ਤੀਰਥ ਗਾਉਂਦੇ ਨੇ। ਤੀਰਥਾਂ ਦੇ ਨਾਲ ਰਹਿਣ ਵਾਲੇ ਮਹਾਤਮਾ ਵੀ ਆਪਦੇ ਜਸ ਨੂੰ ਗਾਉਂਦੇ ਨੇ। ਗਾਵਨ ਤੁਧਨੋ ਜੋਧ ਮਹਾਂਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਜੋਧੇ ਵੀ, ਮਹਾਂਬਲੀ ਵੀ, ਸੂਰਮੇ ਵੀ, ਚਾਰੇ ਖਾਣੀਆਂ ਵੀ ਤੁਹਾਨੂੰ ਗਾਉਂਦੀਆਂ। ਜਪਜੀ ਸਾਹਿਬ ਚ ਨਿਰਣਾ ਹੋ ਗਿਆ ਯੋਧਿਆਂ ਦਾ ਤੇ ਚਾਰੇ ਖਾਣੀਆਂ ਦਾ, ਕਿਉਂਕਿ ਆਪਾਂ ਯੋਧਿਆਂ ਦਾ ਨਿਰਣਾ ਹੁਣ ਵਾਰ ਵਾਰ ਨਹੀਂ ਕਰਨਾ ਮਹਾਰਾਜ ਦੀ ਕਥਾ ਚ ਵੀ ਚਾਰ ਖਾਣੀਆਂ ਕਿਹੜੀਆਂ ਹੁੰਦੀਆਂ, ਇੱਕੋ ਵਾਰ ਦੱਸਿਆ ਜਾਏਗਾ। ਗਾਵਨ ਤੁਧਨੋ ਖੰਡ ਮੰਡਲ ਬ੍ਰਹਿਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਇਹ 9 ਖੰਡ, 400 ਕੋਹਾਂ ਦਾ ਖੰਡ ਹੁੰਦਾ ਮੰਡਲ, ਅਤੇ ਬ੍ਰਹਿਮੰਡ ਦੇ ਸਾਰੇ ਗਾਉਂਦੇ ਨੇ। ਮਹਾਰਾਜ ਨੇ ਸਾਰਾ ਇੱਕ ਸ਼ਬਦ ਹੀ ਲਿਖਿਆ ਹੋਇਆ ਮਾਰੂ ਰਾਗ ਦੇ ਵਿੱਚ, ਉੱਥੇ ਵੀ ਸਭ ਕੁਝ ਲਿਖਿਆ। ਸਿਮਰੈ ਖੰਡ ਦੀਪ ਸਭ ਲੋਆ, ਸਿਮਰੈ ਪਾਤਾਲ ਪੁਰੀਆਂ ਸੱਚ ਸੋਆ, ਸਿਮਰੈ ਖਾਣੀ ਸਿਮਰੈ ਬਾਣੀ, ਸਿਮਰੈ ਸਗਲੇ ਹਰ ਜਨਾ। ਸੋ ਇਸ ਕਰਕੇ ਉਤਪਤੀ ਕਰਕੇ ਸਾਰੇ ਜੀਵ ਤੈਨੂੰ ਮਰਿਆਦਾ ਵਿੱਚ ਧਾਰਨ ਕਰਕੇ ਤੁਸੀਂ ਰੱਖੇ ਹੋਏ ਨੇ, ਕਰ ਕਰ ਰੱਖੇ ਤੇਰੇ ਧਾਰੇ। ਸੇਜ ਤੁਦ ਨੋ ਗਾਵਨ ਜੋ ਤੁਦ ਭਾਵਨ ਰੱਤੇ ਤੇਰੇ ਭਗਤ ਰਸਾਲੇ। ਇਹ ਵਾਹਿਗੁਰੂ ਜੀ ਤੁਹਾਨੂੰ ਗਾਉਂਦੇ ਨੇ ਉਹੋ ਹੀ ਤੈਨੂੰ ਗਾਉਂਦੇ ਨੇ, ਜੋ ਤੈਨੂੰ ਭਾਉਂਦੇ ਨੇ ਉਹੀ ਗਾਉਂਦੇ ਨੇ। ਅਸਲ ਵਿੱਚ ਇਹੀ ਹੈ ਕਿ ਜਿਹੜੇ ਭਾ ਜਾਂਦੇ ਨੇ ਉਹਨਾਂ ਨੂੰ ਲਾ ਦਿੰਦਾ, ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ। ਰਸਾਲੇ ਤੋਂ ਭਾਵ ਸਮੂਹ ਭਗਤ, ਤੇਰੇ ਵਿੱਚ ਰੱਤੇ ਹੋਏ ਜਿਹੜੇ ਨੇ, ਰਸਾਂ ਦੇ ਘਰ ਨੇ, ਨਾਮ ਰਸ ਵਿੱਚ ਡੁੱਬੇ ਹੋਏ ਨੇ। ਹੋਰ ਕੇਤੇ ਤੁਦ ਨੋ ਗਾਵਨ ਸੇ ਮੈਂ ਚਿੱਤ ਨ ਆਵਨ, ਨਾਨਕ ਕਿਆ ਵਿਚਾਰੇ। ਮਹਾਰਾਜ ਕਹਿੰਦੇ ਹੋਰ ਕਿੰਨੇ ਕੁ ਤੁਹਾਡੇ ਜਸ ਨੂੰ ਗਾਉਂਦੇ ਨੇ, ਉਹ ਮੈਨੂੰ ਚੇਤੇ ਨਹੀਂ ਆਉਂਦੇ। ਇਹ ਨਿਮਰਤਾ ਹੈ ਗੁਰਾਂ ਦੀ, ਸਾਰਾ ਕੋਈ ਦੱਸ ਵੀ ਦਿੱਤਾ ਹੈ, ਇਉਂ ਗੱਲ ਕਰੀ ਦੀ ਹੈ, ਨਾਲੇ ਦੱਸ ਦੇ ਤਰੀਕਾ। ਕਦੇ ਵੀ ਨਹੀਂ ਕਹਿਣਾ ਪਰਮਾਤਮਾ ਨੂੰ ਮੈਂ ਸਾਰੇ ਗਾਤੇ ਜੀ ਹੁਣ ਕੋਈ ਬਾਕੀ ਨਹੀਂ ਰਿਹਾ, ਇਹ ਤਾਂ ਹੰਕਾਰ ਹੋ ਗਿਆ। ਨਿਮਰਤਾ ਚ ਆ ਕੇ ਕਹਿੰਦੇ ਮਹਾਰਾਜ ਜੀ ਹੋਰ ਤਾਂ ਮੈਨੂੰ ਪਤਾ ਨਹੀਂ ਜੀ, ਇੰਨੇ ਕੁ ਤਾਂ ਮੈਂ ਦੱਸ ਦਿੱਤੇ ਜੀ। ਪਰਮੇਸ਼ਰ ਵੀ ਹੱਸਦੇ ਨੇ, ਦੇਖੋ ਨਾਲੇ ਸਾਰਾ ਦੱਸ ਵੀ ਦਿੱਤਾ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੁਹਾਡੀ ਗਰੀਬੀ ਦਾ ਕੋਈ ਅੰਤ ਨਹੀਂ, ਬਹੁਤੀ ਨਿਮਰਤਾ ਸੱਚੇ ਪਾਤਸ਼ਾਹ ਚ। ਇਸ ਕਰਕੇ ਆਖਦੇ ਨੇ ਕਿ ਮੈਂ ਨਾਨਕ ਵਿਚਾਰ ਕੇ ਕੀ ਕਹਾਂ ਜੀ। ਇੱਥੋਂ ਤੱਕ ਸੱਚਖੰਡ ਦੇ ਵਿੱਚ ਪਰਮੇਸ਼ਰ ਦੇ ਸਨਮੁਖ ਗੁਰੂ ਨਾਨਕ ਦੇਵ ਜੀ ਨੇ ਉਸਤਤੀ ਕੀਤੀ, 3 ਦਿਨ ਉੱਥੇ ਰਹੇ ਨੇ। ਜਦ ਮਹਾਰਾਜ ਸੱਚੇ ਪਾਤਸ਼ਾਹ ਸਾਹਮਣੇ ਕਿੰਨੀ ਉਸਤਤ ਕੀਤੀ ਹੈ ਬੜੇ ਪਿਆਰ ਨਾਲ। ਸੋਈ ਸੋਈ ਸਦਾ ਸੱਚ ਸਾਹਿਬ, ਸੱਚਾ ਸਾਚੀ ਨਾਈ। ਉਹ ਵਾਹਿਗੁਰੂ ਜਿਹੜਾ ਨਾ ਪਿੱਛੇ ਵੀ ਸੱਚਾ ਸੀ, ਪਿਛਲਿਆਂ ਯੁੱਗਾਂ ਦੇ ਵਿੱਚ ਵੀ ਸੱਚਾ ਸੀ ਪਰਮਾਤਮਾ, ਹੁਣ ਵੀ ਸੱਚਾ, ਅੱਗੇ ਨੂੰ ਵੀ ਸੱਚਾ ਹੋਵੇਗਾ। ਉਹਦੀ ਨਾਈ ਤੋਂ ਪਾ ਵਡਿਆਈ ਜੋ ਮਹਿਮਾ ਉਹ ਵੀ ਸੱਚੀ ਹੈ। ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਜਿਹਨੇ ਸੰਸਾਰ ਦੀ ਰਚਨਾ ਬਣਾਈ ਹੈ ਉਹ ਪਰਮਾਤਮਾ ਹੁਣ ਵੀ ਹੈ, ਪਿੱਛੇ ਵੀ ਸੀ, ਅੱਗੇ ਨੂੰ ਵੀ ਹੋਵੇਗਾ। ਜਾਏ ਨਾ ਜਾਸੀ, ਜੰਮਦਾ ਮਰਦਾ ਨਹੀਂ। ਜਾਏ ਦਾ ਅਰਥ ਹੈ ਜੰਮਣਾ, ਜਾਸੀ ਦਾ ਅਰਥ ਹੈ ਜਾਣਾ, ਨਹੀਂ ਆਉਂਦਾ, ਨਾ ਜੰਮਦਾ ਨਾ ਮਰਦਾ। ਰੰਗੀ ਰੰਗੀ ਪਾਤੀ ਕਰ ਕਰ ਜਿਨ ਸੀ ਮਾਇਆ ਜਿਨ ਉਪਾਈ। ਕਾਲੇ ਪੀਲੇ ਸਾਂਵਲੇ ਰੰਗਾਂ ਰੰਗਾਂ ਦੀ, ਅਤੇ ਮਧਰੇ ਲੰਬੇ ਗਿੱਠੇ ਮੁੱਠੀਆਂ ਆਦਿਕ ਦੀ ਭਾਂਤੀ ਤੋਂ ਭਾਵ ਤਰ੍ਹਾਂ ਤਰ੍ਹਾਂ ਦੀ ਸ੍ਰਿਸ਼ਟੀ ਵਾਹਿਗੁਰੂ ਨੇ ਪੈਦਾ ਕੀਤੀ ਹੈ। ਹਾਥੀ ਘੋੜਾ ਊਠ ਖੱਚਰ ਜਿਣਸਾਂ ਵੀ ਪੈਦਾ ਕੀਤੀਆਂ, ਪਰ ਆਪਣੇ ਆਪ ਪੈਦਾ ਨਹੀਂ ਕੀਤੀਆਂ। ਪਰਮੇਸ਼ਰ ਨੇ ਮਾਇਆ ਦੁਆਰਾ ਸ੍ਰਿਸ਼ਟੀ ਰਚੀ ਨਾਲ ਦੱਸਤਾ ਕਿ ਮਾਇਆ ਜਿਹਨੂੰ ਉਪਾਈ। ਕਰ ਕਰ ਦੇਖਾ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਜਪਜੀ ਸਾਹਿਬ ਚ ਵੇਖਿਆ ਆਉਂਦਾ, ਉਹ ਇੱਥੇ ਦੇਖਿਆ ਪਾਠ ਹੈ, ਧਿਆਨ ਦੇਣਾ ਇਹਨਾਂ ਗੱਲਾਂ ਵੱਲ। ਉਹ ਵਾਹਿਗੁਰੂ ਅਕਾਲ ਪੁਰਖ ਆਪਣੇ ਕੀਤੇ ਸੰਸਾਰ ਨੂੰ ਪੈਦਾ ਕਰਕੇ ਆਪ ਹੀ ਦੇਖਦਾ, ਪਾਲਣਾ ਕਰਦਾ, ਆਪ ਹੀ ਫਿਰ ਇਹਦੀ ਸਮਾਪਤੀ ਕਰਦਾ ਜਿਵੇਂ ਉਹਦੀ ਇੱਛਾ ਹੁੰਦੀ। ਜਦ ਤੱਕ ਨਿਆਣਾ ਖੇਡੀ ਜਾਂਦਾ, ਕਈ ਵਾਰ ਨਿਆਣੇ 4-4 ਘੰਟੇ, 8-8 ਘੰਟੇ, ਫਿਰ ਸਾਰੀ ਗੇਮ ਜੀ ਇਕੱਠੀ ਕਰਕੇ ਰੱਖ ਦਿੰਦੇ, ਏਦਾਂ ਹੀ ਖੇਡਦੇ ਨੇ ਵਾਹਿਗੁਰੂ। ਖੇਡ ਅਸਲ ਚ ਉਹਨਾਂ ਦੀ, ਆਪਾਂ ਵਿੱਚ ਦਾਖਲ ਨਹੀਂ ਦੇ ਸਕਦੇ। ਮਹਾਰਾਜ ਹੁਣ ਐਂ ਕਰ ਦੋ, ਕਹਿੰਦੇ ਦੇਖੀ ਜਾਓ ਬਸ, ਮੇਰਾ ਖੇਡ ਦੇਖੋ, ਖੇਡ ਹੀ ਦੇਖਣੀ, ਆਪਾਂ ਤਾਂ ਵਿੱਚ ਦਾਖਲ ਦੇ ਨਹੀਂ ਸਕਦੇ। ਬਸ ਇਹੀ ਹੈ ਕਿ ਭਾਣਾ ਮੰਨਣ ਦਾ ਬਲ ਬਖਸ਼ੋ ਜੀ। ਮਹਾਰਾਜ ਆ ਤੇ ਬਹੁਤ ਮਾੜਾ ਕਰ ਰਹੇ ਜੀ। ਕਹਿੰਦੇ ਕੋਈ ਨੀ, ਮੈਂ ਵੀ ਦੇਖ ਰਿਹਾ, ਤੁਸੀਂ ਵੀ ਦੇਖੀ ਜਾਓ, ਜਦ ਮੇਰਾ ਚਿੱਤ ਕਰੂਗਾ ਮੈਂ ਆਪੇ ਠੀਕ ਕਰ ਲੂੰਗਾ ਸਭ ਕੁਛ।
ਜਾਂ ਠੀਕ ਕਰਨ ਤੇ ਉਹਨੇ ਸਕਿੰਟ ਚ ਕਰ ਦੇਣਾ, ਕਰਨਾ ਨਹੀਂ ਤਾਂ ਕਰਨਾ ਹੀ ਨਹੀਂ, ਲਮਕੀ ਜਾਓ। ਇਸ ਕਰਕੇ ਨਿਰੰਕਾਰ ਦੀ ਰਜਾ ਚ ਰਹਿਣ ਵਿੱਚ ਹੀ ਫਾਇਦਾ ਆਪਾਂ ਨੂੰ। ਊਂ ਬੇਨਤੀਆਂ ਕਰਦੇ ਰਹੋ, ਮਹਾਰਾਜ ਜੀ ਚੜ੍ਹਦੀ ਕਲਾ ਕਰੋ, ਕਿਰਪਾ ਕਰੋ। ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਜੋ ਤਿਸ ਭਾਵੈ ਸੋਏ ਕਰਸੀ, ਫਿਰ ਹੁਕਮ ਨਾ ਕਰ ਨਾ ਜਾਈ। ਜੋ ਕੁਝ ਵਾਹਿਗੁਰੂ ਨੂੰ ਪਾਉਂਦਾ ਉਹੀ ਕਰਦਾ, ਮੁੜ ਕੇ ਉਹਦੇ ਉੱਤੇ ਕਿਸੇ ਦਾ ਹੁਕਮ ਨਹੀਂ ਚੱਲਦਾ, ਉਹਦਾ ਹੁਕਮ ਮੋੜਿਆ ਨਹੀਂ ਜਾਂਦਾ। ਸੋ ਪਾਤ ਸਾਹੋ ਸਾਹਾ ਪਤ ਸਾਹਿਬ ਨਾਨਕ ਰਹਿਣ ਰਜਾਈ। ਉਹ ਸਾਹਿਬ ਮਾਲਕ ਪਾਤਸ਼ਾਹ ਦਾ ਵੀ ਪਾਤਸ਼ਾਹ ਹੈ। ਧੰਨ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਕਿ ਸਾਨੂੰ ਤੇ ਤੁਹਾਨੂੰ ਉਸਦੀ ਆਗਿਆ ਚ ਰਹਿਣਾ ਚਾਹੀਦਾ ਹੈ, ਅਸੀਂ ਉਹਦੀ ਆਗਿਆ ਵਿੱਚ ਚੱਲੀਏ ਬਸ। ਵਾਹਿਗੁਰੂ ਆਪ ਹੀ ਕਿਰਪਾ ਕਰਦੇ ਨੇ, ਜੋ ਬੇਨਤੀ ਹੈ ਗੁਰਾਂ ਦੇ ਅੱਗੇ ਕਰਦੇ ਜਾਓ। ਵਾਹਿਗੁਰੂ ਤੇ ਸਾਡਾ ਹੁਕਮ ਨਹੀਂ, ਸਾਡੀ ਬੇਨਤੀ ਹੈ ਜੀ। ਮਹਾਰਾਜ ਗਰੀਬਾਂ ਤੇ ਕਿਰਪਾ ਕਰੋ ਸੱਚੇ ਪਾਤਸ਼ਾਹ। ਜਿਵੇਂ ਧਰਤੀ ਨੇ ਪੁਕਾਰ ਕੀਤੀ ਸੀ, ਫਿਰ ਤੁਸੀਂ ਸੁਣ ਲਈ ਸੀ ਜੀ, ਫਿਰ ਤੁਸੀਂ ਪ੍ਰਗਟ ਹੋਏ ਜੀ, ਫਿਰ ਦੁਨੀਆਂ ਚ ਸੁਧਾਰ ਕੀਤਾ। ਹੁਣ ਤਾਂ ਤੁਸੀਂ ਪ੍ਰਗਟ ਸੰਸਾਰ ਤੇ ਵਿਰਾਜਮਾਨ ਹੋ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿਚ। ਕਹਿੰਦੇ ਮੈਂ ਖੇਡ ਦੇਖ ਰਿਹਾ ਆਪਣੀ, ਮੈਂ ਦੇਖ ਰਿਹਾ ਕਿ ਸਿੱਖਾਂ ਦੀ ਸ਼ਰਧਾ ਕਿੱਥੇ ਕੁ ਨੂੰ ਜਾ ਰਹੀ, ਕੀ ਕਰ ਰਹੇ ਨੇ। ਸਾਰੀ ਦੇਖੀ ਜਾਊਂ ਜਦੋਂ ਦੇਖੂੰਗਾ ਬਹੁਤਾ ਹੀ ਸਿਰ ਚੜ੍ਹ ਗਏ, ਉਦੋਂ ਇੱਕੋ ਸੈਕਿੰਡ ਚ ਠੀਕ ਕਰ ਦੇਣੇ ਆ। ਦੇਖੀ ਜਾਣਾ ਬਸ, ਦੇਖੀ ਜਾਂਦੇ ਨੇ। ਆਪਾਂ ਕਾਹਲੇ ਪੈ ਜਾਂਦੇ, ਛੋਟੇ ਮਨਾਂ ਵਾਲੇ, ਛੋਟੇ ਦਿਲਾਂ ਵਾਲੇ, ਐਂ ਹੋ ਗਿਆ ਜੀ, ਇਉਂ ਹੋ ਗਿਆ ਜੀ, ਘਬਰਾ ਜਾਂਦੇ ਆ। ਉਹ ਕਹਿੰਦੇ ਜਦ ਮੈਂ ਬੈਠਾ ਤੁਹਾਨੂੰ ਘਬਰਾਉਣ ਦੀ ਕੀ ਲੋੜ, ਬੈਠਾ ਨਾ ਮੈਂ, ਕੋਈ ਕੁਛ ਕਰ ਸਕਦਾ। ਮਹਾਰਾਜ ਕਿਰਪਾ ਕਰੋ, ਇਸ ਕਰਕੇ ਸੱਚੇ ਪਾਤਸ਼ਾਹ ਸਾਨੂੰ ਹੀ ਹੌਸਲਾ ਬਖਸ਼ੋ, ਭਾਣਾ ਮੰਨਣ ਦਾ ਬਲ ਬਖਸ਼ੋ, ਨਾਮ ਦੀ ਦਾਤ ਬਖਸ਼ੋ, ਸਿੱਖੀ ਦੀ ਦਾਤ ਬਖਸ਼ੋ। ਕਿਉਂ ਮਹਾਰਾਜ ਨੇ ਸੋਦਰ ਦਾ ਆਪਾਂ ਨੂੰ ਬਖਸ਼ਿਸ਼ ਕੀਤੀ ਹੈ, ਸ਼ਾਮ ਨੂੰ ਰਹਿ ਰਾਸ ਵੇਲੇ ਪੜ੍ਹਦੇ ਹਾਂ ਸੋਦਰ। ਉਹ ਕੱਲ੍ਹ ਨੂੰ ਹੁਣ ਸਤਿਗੁਰੂ ਫਿਰ ਕਿਰਪਾ ਕਰਨਗੇ, ਅੱਗੇ ਬਖਸ਼ਿਸ਼ਾਂ ਕਰਨਗੇ। ਆਓ ਆਪਾਂ ਤਾਂ ਬਸ ਗੁਰਾਂ ਦੇ ਗੁਣ ਗਾਇਨ ਕਰੀਏ। ਵਾਹਿਗੁਰੂ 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 ਵਾਹ।